ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਵੋਟਾਂ ਦੀ ਰਾਜਨੀਤੀ ਨੂੰ ਲੋਕਤੰਤਰ ਵਿੱਚ ਕਿਸ ਤਰ੍ਹਾਂ ਮਸ਼ੀਨਾਂ ਦੇ ਬਲ ਤੇ ਲੁੱਟਿਆ ਜਾ ਰਿਹਾ ਹੈ, ਇਸ ਬਾਰੇ ਸਿਰਫ ਸਿਆਸੀ ਪਾਰਟੀਆਂ ਹੀ ਨਹੀਂ ਬਲਕਿ ਹੁਣ ਕਿਸਾਨ ਵੀ ਇਕਜੁੱਟ ਹੋਣੇ ਸ਼ੁਰੂ ਹੋ ਗਏ ਹਨ। ਇਸ ਮਾਮਲੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਨੇ ਦੇਸ਼ ਪੱਧਰ 'ਤੇ 25 ਸਤੰਬਰ ਤੋਂ ਸੰਘਰਸ਼ ਦੀ ਸ਼ੁਰੂਆਤ ਕਰਨੀ ਹੈ, ਜਿਸ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਪੰਜਾਬ ਦੇ ਜ਼ਿਲ੍ਹਾ ਫਾਜ਼ਿਲਕਾ ਵਿਖੇ ਇਸੇ ਤਰ੍ਹਾਂ ਦੀ ਮੀਟਿੰਗ ਕੀਤੀ ਗਈ। ਇਸ ਵਿੱਚ ਕਿਸਾਨ ਆਗੂ ਗੁਰਮੀਤ ਸਿੰਘ ਨੇ ਕਿਹਾ ਕਿ ਲੋਕਤੰਤਰ ਵਿੱਚ ਮਸ਼ੀਨਾਂ ਰਾਹੀਂ ਵੋਟ ਉਹ ਜਿੱਥੇ ਪਾਉਣੀ ਚਾਹੁੰਦੇ ਹਨ ਉੱਥੇ ਨਹੀਂ ਜਾਂਦੀ, ਜਿਸ ਕਰਕੇ ਸਰਕਾਰਾਂ ਉਹ ਬਣ ਜਾਂਦੀਆਂ ਹਨ ਜਿਨ੍ਹਾਂ ਨੂੰ ਬਹੁਗਿਣਤੀ ਲੋਕ ਨਹੀਂ ਚੁਣਦੇ। ਉਹਨਾਂ ਕਿਹਾ ਕਿ 25 ਸਤੰਬਰ ਦੇ ਧਰਨੇ ਤੋਂ ਬਾਅਦ ਇਸ ਮਾਮਲੇ ਵਿੱਚ ਉਹ ਕਾਨੂੰਨੀ ਲੜਾਈ ਵੀ ਲੜਨਗੇ ਅਤੇ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਅੱਜ ਅਸੀਂ ਫਾਜ਼ਿਲਕਾ ਪੰਜਾਬ ਦੀ ਟੀਮ ਆਏ ਹਾਂ। ਜੋ ਅਸੀਂ 25 ਸਤੰਬਰ ਦਾ ਦਿੱਲੀ ਦਾ ਪ੍ਰੋਗਰਾਮ ਰੱਖਿਆ, ਉਹਦੀ ਤਿਆਰੀ ਵਾਸਤੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਜਾ ਕੇ ਕਿਸਾਨਾਂ ਨੂੰ ਤਿਆਰ ਕਰ ਰਹੇ ਹਾਂ, ਕਿਉਂਕਿ ਜੋ ਰਾਜਨੀਤਿਕ ਪਾਰਟੀਆਂ ਨੇ ਗਲਤ ਕਿਰਤ ਪਾ ਲਈ ਆ, ਜਿਹੜਾ ਸਾਨੂੰ ਵੋਟ ਦਾ ਹੱਕ ਮਿਲਿਆ ਸੀਗਾ ਉਹ ਸਾਤੋਂ ਖੋਇਆ ਜਾ ਰਿਹਾ। ਜੋ ਏ ਪੀ ਮਸ਼ੀਨਾਂ ਦੇ ਰਾਹੀਂ ਵੋਟ ਪੈ ਰਹੀ ਆ, ਇਹ ਜਿਹਨੂੰ ਅਸੀਂ ਚਾਹੁੰਦੇ ਹਾਂ ਜਾਂ ਜਿਹਨੂੰ ਵੋਟਰ ਚਾਹੁੰਦਾ ਉਹਨੂੰ ਵੋਟ ਨਹੀਂ, ਜੋ ਉਹਨਾਂ ਦਾ ਕੋਈ ਸਾਫਟਵੇਅਰ ਚਾੜਿਆ ਉਹ ਸਾਨੂੰ ਸਰਕਾਰਾਂ ਬਣ ਰਹੀਆਂ। ਜੇ ਇਸ ਤਰ੍ਹਾਂ ਹੋ ਗਿਆ ਤਾਂ ਜਿਵੇਂ ਨਿੱਜੀ ਘਰਾਣਿਆਂ ਦੀ ਜਿਹੜੀ ਹੈਗੀ ਆ ਪ੍ਰਾਪਰਟੀ ਬਣ ਕੇ ਰਹਿ ਜੂਗੀ ਇਹ, ਅਤੇ ਜਿਹੜਾ ਸਾਡਾ ਹੱਕ ਆ ਇਹ ਸਾਥੋਂ ਖੋਇਆ ਜਾ ਰਿਹਾ, ਇਸ ਵਾਸਤੇ ਅਸੀਂ ਜਾ ਰਹੇ ਹਾਂ। ਦੂਸਰੀ ਜਿਹੜੀ ਸਾਡੀ ਮੰਗ ਆ ਉਹ ਜਿਹੜਾ ਕਿ ਸਿਆਸੀ ਪਾਰਟੀਆਂ ਚੋਣ ਮੈਨੀਫੈਸਟੋ ਲਿਖਦੀਆਂ ਉਹ ਬਾਅਦ 'ਚ ਲਾਗੂ ਨਹੀਂ ਹੁੰਦਾ, ਉਹ 'ਤੇ ਅਮਲ ਨਹੀਂ ਹੁੰਦਾ, ਮੁੱਕਰ ਜਾਇਆ ਕਰਦੀਆਂ, ਸਾਫ਼ ਹੀ ਕਹਿੰਦੀਆਂ ਚੋਣ ਜੁਮਲਾ ਸੀ, ਇਹਨਾਂ ਨੂੰ ਕਾਨੂੰਨੀ ਦਾਇਰੇ 'ਚ ਲਿਆਉਣ ਵਾਸਤੇ ਅਸੀਂ ਇਹ ਸੰਘਰਸ਼ ਕਰ ਰਹੇ ਹਾਂ ਤਾਂ ਕਿ ਆਉਣ ਵਾਲੇ ਸਮੇਂ 'ਚ ਇਹ ਮਨਮਰਜ਼ੀ ਦੀਆਂ ਸਰਕਾਰਾਂ ਨਾ ਬਣਨ, ਲੋਕਾਂ ਦੇ ਹੱਕ ਨਾ ਖੋਏ ਜਾਣ, ਲੋਕ ਆਪਣੀ ਮਨਪਸੰਦ ਸਰਕਾਰ ਬਣਾਉਣ। ਜੇ ਅਸੀਂ ਇੱਥੇ ਜਿਹੜੀ ਜ਼ਿਲ੍ਹਾਵਾਰ ਮੀਟਿੰਗਾਂ ਕਰ ਰਹੇ ਹਾਂ ਉਹ 25 ਤਰੀਕ ਨੂੰ ਦਿੱਲੀ ਜੰਤਰ ਮੰਤਰ ਵਿਖੇ ਧਰਨਾ ਲਾਉਣ ਬਾਰੇ ਦੀਆਂ ਤਿਆਰੀਆਂ 'ਤੇ ਸੀ, ਜਿਹੜੀਆਂ ਕਿ EVM ਜਿਹੜੇ ਨਾਲ ਸਰਕਾਰਾਂ ਬਣਦੀਆਂ ਨੇ ਉਹਦੇ ਵਿਰੋਧ ਦੇ ਵਿੱਚ ਅਸੀਂ ਜਾਣਾ ਚਾਹੁੰਦੇ ਹਾਂ ਵੀ EVM ਕਿਸੇ ਵੀ ਵਧੀਆ ਪਹਿਲਾਂ G7 ਦੇਸ਼ਾਂ ਦੇ ਵਿੱਚ ਕਿਤੇ ਨਹੀਂ ਵਰਤੀ ਜਾਂਦੀ, ਅਤੇ ਸਿਰਫ EVM ਇੱਥੇ ਵਰਤੀ ਜਾਂਦੀ। ਅਸੀਂ ਕਹਿੰਦੇ ਹਾਂ ਬੈਲਟ ਪੇਪਰ ਨਾਲ ਸਰਕਾਰ ਬਣੇ, ਜਿਹਦੇ ਨਾਲ ਇੱਕ ਸਾਫ਼ ਸੁਥਰੀ ਸਰਕਾਰ ਸਾਡਾ ਸਾਹਮਣੇ ਆਵੇ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨਾ ਵੀ ਹੋ ਸਕੇ ਅਸੀਂ ਆਪਣੇ ਜ਼ਿਲ੍ਹੇ ਦੀ ਤਰਫੋਂ ਵੱਧ ਤੋਂ ਵੱਧ ਅਸੀਂ ਜਾ ਕੇ ਜੋ 25 ਸਤੰਬਰ ਦਾ ਦਿੱਲੀ ਦਾ ਪ੍ਰੋਗਰਾਮ ਹੈ ਚੋਣ ਕਮਿਸ਼ਨ ਨੂੰ ਮਿਲਣ ਦਾ ਜਾਂ ਜੋ ਵੀ ਹੋਰ ਹੋਊਗਾ, ਅਸੀਂ ਤਨੋਂ ਮਨੋਂ ਸਮੂਹਿਕ ਤੌਰ 'ਤੇ ਅਸੀਂ ਜਿੰਨਾ ਕੁ ਹੋ ਸਕਿਆ ਵੱਧ ਤੋਂ ਵੱਧ ਦਿੱਲੀ ਜਾ ਕੇ ਜਥੇਬੰਦੀ ਦਾ ਹੌਸਲਾ ਵਧਾਵਾਂਗੇ ਅਤੇ ਉਹਨਾਂ ਨੂੰ ਸਰਕਾਰ ਨੂੰ ਜਿਹੜੇ ਸੁੱਤੇ ਪਏ ਆ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਲੋਕ ਚਾਹੁੰਦੇ ਆ ਉਹਨੂੰ ਵੋਟ ਪਾਈਏ ਅਤੇ ਉਸੇ ਨੂੰ ਨਿਕਲੇ। ਇਹ ਨਾ ਹੋਵੇ ਜੋ ਕਿਸਾਨਾਂ ਨੂੰ ਅੱਜ ਲੋਕਾਂ ਦੇ ਵਿੱਚ ਬੜਾ ਭੈ ਬਣਿਆ ਹੋਇਆ ਵੀ ਅਸੀਂ ਸ਼ਾਇਦ ਕਿਸੇ ਨੂੰ ਹੋਰ ਨੂੰ ਪਾਉਂਦੇ ਹਾਂ ਪਰ ਸਾਡੀ ਗਿਣਤੀ ਕਿਸੇ ਨੂੰ ਹੋਰ ਨੂੰ ਹੋ ਰਹੀ ਹੈ, ਕਿਉਂਕਿ ਕਿਸਾਨਾਂ ਦੀ ਬਿਲਕੁਲ ਸੁਣੀ ਤੋਂ ਗੱਲ ਅਣਸੁਣੀ ਹੋ ਰਹੀ ਹੈ। ਉਹਨਾਂ ਦਾ ਜੋ ਫਸਲਾਂ ਦਾ ਦੁੱਗਣਾ ਪਾ ਹੈ ਜਾਂ ਉਹਨਾਂ ਦੀ ਸਿਹਤ ਸਹੂਲਤਾਂ ਜਾਂ ਉਹਨਾਂ ਦੇ ਬੱਚਿਆਂ ਬਾਰੇ ਆ, ਅੱਜ ਪੰਜਾਬ ਦਾ ਨੌਜਵਾਨ ਬੱਚਾ ਵਿਦੇਸ਼ਾਂ ਨੂੰ ਭਾਗ ਰਿਹਾ, ਜੋ ਪੰਜਾਬੀ ਇੱਥੇ ਬੱਚੇ ਉਹ ਨਸ਼ਿਆਂ 'ਚ ਗ੍ਰਸਤ ਹੋ ਰਹੀ ਹੈ, ਭਾਅ ਮਿਲਦੇ ਨਹੀਂ, ਅਤੇ ਜੋ ਵੋਟਰਾਂ ਹੀ ਅਸੀਂ ਚਾਹੁੰਦੇ ਹਾਂ ਵੀ ਸਾਡਾ ਫਲਾਨਾ ਆਉਣਾ ਚਾਹੀਦਾ ਉਹ ਕਿਸੇ ਨੂੰ ਅਸੀਂ ਬਟਨ ਹੋਰ ਨੱਪਦੇ ਹਾਂ, ਸਾਡੇ ਦਿਲ 'ਚ ਬਹੁਤ ਵੱਡਾ ਵਹਿਮ ਹੈ ਵੀ ਜਿਹਨੂੰ ਅਸੀਂ ਪਾਉਂਦੇ ਹਾਂ ਉਹਦੀ ਗਿਣਤੀ ਨਹੀਂ ਹੁੰਦੀ।